ਦੁਰਗਾ ਮਾਤਾ ਮੰਦਿਰ 'ਚ ਅੱਜ ਇੱਕ ਵਿਸ਼ਾਲ ਬੈਠਕ ਸ਼ਿਵਰਾਤਰੀ ਮਹੋਤਸਵ ਕਮੇਟੀ ਦੀ ਆਯੋਜਿਤ ਕੀਤੀ ਗਈ ਹੈ। 33ਵੀਂ ਵਿਸ਼ਾਲ ਸ਼ੋਭਾ ਯਾਤਰਾ 20 ਫਰਵਰੀ ਨੂੰ ਗਊਕਾਟ ਮੰਦਿਰ ਤੋਂ ਵੀਰਵਾਰ ਸਵੇਰੇ 9 ਵਜੇ ਸ਼ੁਰੂ ਹੋਏਗੀ। ਰਾਮਲੀਲਾ ਮੈਦਾਨ ਦ੍ਰਿਸ਼ 'ਚ 12 ਵਜੇ ਕਾਰਜਕ੍ਰਮ ਹੋਏਗਾ। ਉਸ ਤੋਂ ਬਾਅਦ ਸਾਰੇ ਸ਼ਹਿਰ ਦੇ ਵਿੱਚ ਯਾਤਰਾ ਧੂਮਧਾਮ ਨਾਲ ਨਿਕਲੇਗੀ। ਮਹਾਂ ਆਰਤੀਆਂ ਹੋਣਗੀਆਂ ਔਰ ਮਹਾਂ ਨਰਾਇਣ ਦਾਸ ਜੀ ਸੰਗਲਾ ਚਾਲੇ ਆਰਤੀ ਕਰਨਗੇ। ਗਊਕਾਟ ਮੰਦਿਰ ਸੰਪੰਨ ਹੋਏਗਾ। ਮੈਂ ਲੁਧਿਆਣਾ ਦੇ ਤਮਾਮ ਲੋਕਾਂ ਨੂੰ, ਮੰਦਰਾਂ ਨੂੰ, ਵਪਾਰਕ ਸੰਸਥਾਵਾਂ ਨੂੰ, ਸ਼ਹਿਰ ਵਾਸੀਆਂ ਨੂੰ ਅਪੀਲ ਕਰਾਂਗਾ, ਬੋਲੇ ਬਾਬਾ ਦਾ ਤਿਉਹਾਰ ਬੜੇ ਉਤਸ਼ਾਹ ਜੋਸ਼ ਨਾਲ ਆ ਰਿਹਾ, ਆਓ ਬੋਲੇ ਬਾਬਾ ਦਾ ਚਾਂਦੀ ਰਾਤ, ਬਾਲਾ ਜੀ ਦਾ ਸੋਨੇ ਚਾਂਦੀ ਰਾਤ ਖਿੱਚ ਕੇ ਆਪਣਾ ਜਨਮ ਸਫਲ ਕਰੋ, ਲੰਗਰ ਭੰਡਾਰੇ ਲਗਾਓ ਔਰ ਚੌੜੇ ਬਾਜ਼ਾਰ ਦੇ ਵਿੱਚ ਆ ਕੇ ਯਾਤਰਾ ਦੇ ਰੂਟ 'ਚ ਆ ਕੇ ਪ੍ਰਭੂ ਦੀ ਕਿਰਪਾ ਲਵੋ, ਝੋਲੀਆਂ ਫਲਾਓ, ਪ੍ਰਸ਼ਾਦ ਲਵੋ ਔਰ ਸਭ ਨੂੰ ਕਿਰਪਾ ਮਿਲੇਗੀ। ਜਿਹੜਾ ਆਏਗਾ ਉਹ ਪਾਏਗਾ, ਬੋਲੇ ਬਾਬਾ ਦਾ ਰੱਥ ਨੂੰ ਖਿੱਚ ਕੇ ਪ੍ਰਭੂ ਦੀ ਕਿਰਪਾ ਪ੍ਰਾਪਤ ਕਰੋ। 33ਵੀਂ ਵਿਸ਼ਾਲ ਸ਼ੋਭਾ ਯਾਤਰਾ 20 ਫਰਵਰੀ ਵੀਰਵਾਰ ਨੂੰ 9 ਵਜੇ ਗਊਕਾਟ ਮੰਦਿਰ ਤੋਂ, 12 ਵਜੇ ਰਾਮਲੀਲਾ ਮੈਦਾਨ ਦ੍ਰਿਸ਼ ਤੋਂ ਸ਼ੁਰੂ ਹੋਏਗੀ ਔਰ ਇਹਦਾ ਸਮਾਪਨ ਆਰਤੀ ਜਿਹੜੀ ਹੈ ਉਹ ਮਹਾਂ ਨਰਾਇਣ ਦਾਸ ਜੀ ਸੰਗਲਾ ਸੁਆਪਾ ਔਰ ਕਰਨ ਕਰੇ ਔਰ ਪੂਰਾ ਸੁਆਪਨ ਗਊਕਾਟ ਮੰਦਿਰ ਵਿੱਚ ਹੋਏਗਾ। ਆਹ ਲੁਧਿਆਣਾ ਨਿਵਾਸੀਓ, ਇੱਕ ਮੌਕਾ ਆਇਆ ਪ੍ਰਭੂ ਦੀ ਕਿਰਪਾ ਲੈਣ ਦਾ। ਪ੍ਰਭੂ ਤੁਹਾਡੇ ਦਰ 'ਤੇ, ਤੁਹਾਡੇ ਦੁਆਰ 'ਤੇ ਆ ਰਹੇ ਨੇ। ਰੋਜ਼ ਤੁਸੀਂ ਮੰਦਿਰ ਜਾਂਦੇ ਹੋ, ਅੱਜ ਤੁਹਾਡੇ ਕਾਰੋਬਾਰ, ਤੁਹਾਡਾ ਹਾਲ ਪੁੱਛਣ, ਕਿਰਪਾ ਲੁਟਾਉਣ ਲਈ ਆਏ ਹੋ। ਜਿਹੜੇ ਆਉਣਗੇ ਉਹ ਪਾਉਣਗੇ, ਮਹਾਂਪ੍ਰਸ਼ਾਦ ਵੀ ਤਿਆਰ ਹੈ, ਪ੍ਰਭੂ ਦੀ ਕਿਰਪਾ ਵੀ ਤਿਆਰ ਹੈ, ਇੰਤਜ਼ਾਰ ਹੈ ਤੁਹਾਨੂੰ ਸਭ ਨੂੰ, ਸਾਨੂੰ ਸਭ ਨੂੰ। ਆਓ ਬੋਲੇ ਬਾਬਾ ਦੀ ਕਿਰਪਾ ਦਾ ਅਵਸਰ ਬਹੁਤ ਅੱਛੇ ਤਰੀਕੇ ਨਾਲ ਲਈਏ ਔਰ 20 ਫਰਵਰੀ ਵੀਰਵਾਰ ਨੂੰ 9 ਵਜੇ ਗਊਕਾਟ ਤੋਂ, 12 ਵਜੇ ਰਾਮਦਾਸ ਦ੍ਰਿਸ਼ ਪਹੁੰਚ ਕੇ ਪ੍ਰਭੂ ਦੀ ਕਿਰਪਾ ਪ੍ਰਾਪਤ ਕਰੋ।